ਮੈਂ ਬਿਲਾ ਤਮਹੀਦ, ਹਾਲਾਂਕਿ ਮੇਰਾ ਹੱਕ ਨਹੀਂ ਬਣਦਾ ਕਿ ਮਹਿਮਾਨ ਸ਼ਾਇਰ ਹੈ ਉਹਨੂੰ ਬਿਲਾ ਤਮਹੀਦ, ਨਹੀਂ ਨਹੀਂ ਮੈਂ ਵਕਤ ਨੂੰ ਬਿਲਕੁਲ ਵੇਖਦਾ ਪਿਆ, ਮੈਂ ਬਿਲਾ ਤਮਹੀਦ ਹੀ ਉਹਨਾਂ ਨੂੰ ਦਾਵਾ ਦੇਣੀ ਹੈ। ਮੁਲਕੇ ਪਾਕਿਸਤਾਨ ਦਾ ਬਹੁਤ ਬੜਾ ਨਾਂ, ਉਹਨਾਂ ਦੀ ਖਸੂਸੀ ਮੁਹੱਬਤ, ਉਹਨਾਂ ਨਾਲ ਸਾਡੇ ਨਾਲ ਬੜੀਆਂ ਮੁਹੱਬਤਾਂ ਵੰਡੀਆਂ। ਮੇਰੀ ਮੁਰਾਦ ਜਨਾਬ ਸਰਜ਼ਮੀਨ ਚਨਿਓੜ ਤੋਂ ਤਸ਼ਰੀਫ ਲਿਆਉਣ ਵਾਲੀ ਹਸਤੀ ਮੁਹੰਮਦ ਉਸਮਾਨ ਖਾਕੀ। ਇਹਨਾਂ ਤੋਂ ਬਾਅਦ ਬੜੀਆਂ ਬੜੀਆਂ ਹਸਤੀਆਂ ਨੇ ਬਾਕੀ। ਅਜੇ ਮੈਂ ਗੱਲ ਦੱਸਦਾ ਜਾਵਾਂ ਕਿ ਖਲੀਲ ਸਾਹਿਬ ਤੁਹਾਡੇ ਡੇਢ ਹੀ ਕੂਦ ਕਤਾੜੀਆਂ ਕੱਢਣੀਆਂ ਨੇ, ਪਤਾ ਲੱਗ ਜਾ ਸੀ ਅੱਜ ਤੁਹਾਡਾ ਵੀ ਤੁਸੀਂ ਕਿਤਨੇ ਖੁਸ਼ ਮਜ਼ਾਜ ਹੋ। ਅਸਾਂ ਵੀ ਅੱਜ ਬੰਦੇ ਬੜੇ ਲਿਆਉਂਦੇ ਨੇ। ਜ਼ਿਆਦਾ ਫਜ਼ਾਈ ਦਾ ਸ਼ੁਕਰੀਆ ਦੋਸਤੋ, ਤਵੱਜੋ, ਮੁਅੱਜ਼ਜ਼ ਸ਼ੋਰਾ ਕਰਾਮ ਔਰ ਰਾਏ ਸਾਹਿਬਾਨ ਇਲਾਕੇ ਦੇ ਗਯੂਰ ਅਵਾਮ ਨੂੰ ਅਸਲਾਮ ਅਲੈਕੁਮ। ਨਜ਼ਮ ਜੀ ਹਮਦ ਦਰਬਾਰ ਦੀ ਹਾਜ਼ਰੀ ਦਿੰਦੇ ਹੋਇਆ, ਕਿਥ ਮੈਂ ਕਮਲਾ ਕਿ ਤੇਰੀ ਸਨਾ, ਸੁਬਹਾਨ ਅੱਲਾ ਸੁਬਹਾਨ ਅੱਲਾ, ਸਭ ਤੇਰਾ ਕਰਮ ਸਭ ਤੇਰੀ ਅਤਾ, ਸੁਬਹਾਨ ਅੱਲਾ ਸੁਬਹਾਨ ਅੱਲਾ। ਜੇ ਇਸ਼ਕ ਨਾ ਹੁੰਦਾ ਕੀ ਹੁੰਦਾ, ਨਾ ਜੀਵਨ ਦਾ ਇਹ ਢੰਗ ਹੁੰਦਾ, ਬਸ ਰੂਹ ਤੂੰ ਖਾਲੀ ਬੁੱਤ ਹੁੰਦਾ, ਨਾ ਰੂਪ ਹੁੰਦਾ ਨਾ ਰੰਗ ਹੁੰਦਾ, ਨਾ ਕੇਚ ਬੰਬੋਰ ਅਮਰ ਹੁੰਦੇ, ਨਾ ਤਖਤ ਹਜ਼ਾਰਾ ਜੰਗ ਹੁੰਦਾ, ਹੇ ਇਸ਼ਕ ਦਾ ਜਲਵਾ ਹਰ ਹਰ ਜਾ, ਸੁਬਹਾਨ ਅੱਲਾ ਸੁਬਹਾਨ ਅੱਲਾ, ਸਭ ਤੇਰਾ ਕਰਮ ਸਭ ਤੇਰੀ ਅਤਾ, ਸੁਬਹਾਨ ਅੱਲਾ ਸੁਬਹਾਨ ਅੱਲਾ। ਜਿਹਦੇ ਅੰਦਰ ਇਸ਼ਕ ਸਮਾ ਜਾਵੇ ਉਹ ਕਿਸੇ ਮੈਦਾਨ ਵੀ ਹਰਦਾ ਨਹੀਂ, ਜਿਹਦੇ ਅੰਦਰ ਇਸ਼ਕ ਸਮਾ ਜਾਵੇ ਉਹ ਕਿਸੇ ਮੈਦਾਨ ਵੀ ਹਰਦਾ ਨਹੀਂ, ਉਹ ਪੁੱਠੀ ਖਲ ਲਹਾ ਛੱਡਦਾ ਹੈ, ਉਹ ਜ਼ਾਲਮਾਂ ਕੋਲੋਂ ਡਰਦਾ ਨਹੀਂ। ਜਿੰਦਾ ਕਾਮਿਲ ਨਹੀਂ ਈਮਾਨ ਹੁੰਦਾ, ਉਹ ਸਰ ਕੁਰਬਾਨੀ ਦਰਦਾ ਨਹੀਂ, ਹੇ ਰੱਬ ਦਾ ਖਾਸ ਇਨਾਮ ਵਫਾ, ਸੁਬਹਾਨ ਅੱਲਾ ਸੁਬਹਾਨ ਅੱਲਾ, ਸਭ ਤੇਰਾ ਕਰਮ ਸਭ ਤੇਰੀ ਅਤਾ, ਸੁਬਹਾਨ ਅੱਲਾ ਸੁਬਹਾਨ ਅੱਲਾ। ਉਹਦੀ ਹਰ ਕੋਈ ਤਾਰੀਫ ਕਰੇ ਜਿਹਦੇ ਵਾਸਤੇ ਕਾਇਨਾਤ ਬਣੀ, ਉਹਦੀ ਹਰ ਕੋਈ ਤਾਰੀਫ ਕਰੇ ਜਿਹਦੇ ਵਾਸਤੇ ਕਾਇਨਾਤ ਬਣੀ, ਇਹ ਸੂਰਜ ਚੰਨ ਅਸਮਾਨ ਬਣੇ, ਗੜੀਆਂ ਪਲ ਦਿਨ ਰਾਤ ਬਣੀ, ਰੱਬ ਗਾਰੇ ਦੇ ਵਿੱਚ ਰੂਹ ਫੂਕੀ ਤਾਂ ਖਾਕੀ ਆਲਾ ਜ਼ਾਤ ਬਣੀ, ਮੇਰਾ ਦਿਲ ਵੀ ਆਖੇ ਸੱਲੇ ਅਲਾ, ਸੁਬਹਾਨ ਅੱਲਾ ਸੁਬਹਾਨ ਅੱਲਾ, ਸਭ ਤੇਰਾ ਕਰਮ ਸਭ ਤੇਰੀ ਅਤਾ, ਸੁਬਹਾਨ ਅੱਲਾ ਸੁਬਹਾਨ ਅੱਲਾ। ਮਿਹਰਬਾਨੀ ਸ਼ੁਕਰੀਆ। ਕਾਲੇ ਸਿਰ ਦੇ ਬੱਗੇ ਹੋ ਗਏ, ਲੱਦਾ ਨਹੀਂ ਕੋਈ ਹੱਲ। ਮਿਹਰਬਾਨੀ। ਕਾਲੇ ਸਿਰ ਦੇ ਬੱਗੇ ਹੋ ਗਏ, ਲੱਦਾ ਨਹੀਂ ਕੋਈ ਹੱਲ, ਦੀਵਾ ਮੈਂ ਤਿਰਤਾਂ ਦਾ ਵੇਖਾਂ ਅੱਜ ਬੁੱਝੇ ਜਾਂ ਕੱਲ, ਆਸਾਂ ਦੇ ਸਭ ਬੂਟੇ ਸੁੱਕੇ ਜਿੰਦੜੀ ਬਣ ਗਈ ਥਲ, ਜਿਹੜੇ ਵੀ ਮੈਂ ਚੰਗੇ ਕੀਤੇ ਕੱਖ ਨਾ ਮਿਲਿਆ ਫਲ, ਜ਼ਿੱਦ ਤੇ ਖਾਕੀ ਅੜਿਆ ਰਹਿੰਦਾ ਹਿੱਕ ਨਾ ਮੰਨੇ ਗੱਲ, ਜੱਟ ਵੀ ਮਾਈ ਵੱਖ ਨਾ ਥੀਵੇ ਬੈਠਾ ਅੰਦਰ ਮਲ। ਦੋਸਤੋ, ਮੌਜੂ ਗੁਰਬਤ ਦਾ ਛਿੜਿਆ ਹੋਇਆ ਜੀ, ਮਾਜ਼ਰਤ ਨਾਲ, ਹਿੱਕ ਦਾ ਸ਼ੇਰ ਵੀ ਵਜ਼ਾਤ ਕਰ ਦਿੰਦਾ ਹੈ, ਅਵਾਮ ਵੀ ਮਾਸ਼ਾਅੱਲਾ ਸਮਝਦਾਰ ਹੈ। ਮੇਰੇ ਮੌਲਾ ਢੇਰ ਅਮੀਰਾਂ ਦਾ ਨਾ ਜ਼ੇਨ ਅਮੀਰੀ ਹੋਵੇ। ਮਿਹਰਬਾਨੀ ਸ਼ੁਕਰੀਆ। ਮੇਰੇ ਮੌਲਾ ਢੇਰ ਅਮੀਰਾਂ ਦਾ ਨਾ ਜ਼ੇਨ ਅਮੀਰੀ ਹੋਵੇ, ਦੁੱਖ ਵੰਡੇ ਜੋ ਦੁਖਿਆਰਾਂ ਦੇ ਇੰਜ ਸੋਚ ਫਕੀਰੀ ਹੋਵੇ, ਤੇ ਰਹੇ ਹੱਕ ਦਾ ਕਲਮਾ ਹੋਠਾਂ ਤੇ ਭਾਵੇਂ ਵਕਤ ਅਖੀਰੀ ਹੋਵੇ, ਮੇਰੀ ਦੁਆ ਹੈ ਸਿਆਸਤਦਾਨਾਂ ਦਾ ਕਿਰਦਾਰ ਸ਼ਬੀਰੀ ਹੋਵੇ। ਮਿਹਰਬਾਨੀ ਰਾਜ ਸਾਹਿਬਾਨ, ਮਿਹਰਬਾਨੀ ਕਿ ਗੱਲ ਹੱਲ ਪਈ ਏ ਅੱਜ ਗੱਲਾਂ ਚੋਂ, ਇੱਕ ਗੱਲ ਕਰਦਾ ਏ ਉਸਮਾਨ ਏ,
ਗੱਲ ਹੱਲ ਪਈ ਏ ਅੱਜ ਗੱਲਾਂ ਚੋਂ ਇੱਕ ਗੱਲ ਕਰਦਾ ਏ ਉਸਮਾਨ ਜਿਹੜਾ ਤੰਗ ਹਾਲਾਤ ਦੀ ਜੰਗ ਲੜਦਾ ਏ ਉਹ ਤਾਂ ਗੈਰਤਮੰਦ ਇਨਸਾਨ ਏ ਤੇ ਉੱਚੇ ਬਖਤ ਚ ਖਾਕੀ ਮੁਸ਼ਕਿਲ ਹੈ ਖਰੇ ਖੋਟੇ ਦੀ ਪਹਿਚਾਣ ਏਡੀ ਗੁਰਬਤ ਬੈੜੀ ਨਹੀਂ ਆਉਂਦੀ ਇਹ ਤਾਂ ਲੱਗਦੇ ਪਰਖਣ ਕਾਣ ਮਿਹਰਬਾਨੀ ਸ਼ੁਕਰੀਆ ਮਿਹਰਬਾਨੀ ਮਿਹਰਬਾਨੀ ਜਨਾਬ ਏਡੀ ਗੁਰਬਤ ਬੈੜੀ ਨਹੀਂ ਹੁੰਦੀ ਇਹ ਤਾਂ ਲੱਗਦੇ ਪਰਖਣ ਕਾਣ ਸਜਣ ਤੇਰੀ ਹੀ ਗੱਲ ਲਿਖਣਾ ਕਦਾ ਨਾ ਗਜ਼ਲ ਲਿਖਣਾ ਮਿਹਰਬਾਨੀ ਨਸੀਰ ਬਲੋਚ ਸਾਹਿਬ ਮਿਹਰਬਾਨੀ ਮੇਰੇ ਵਾਸਤੇ ਸਨਦ ਸਜਣ ਤੇਰੀ ਹੀ ਗੱਲ ਲਿਖਣਾ ਕਦਾ ਨਾ ਗਜ਼ਲ ਲਿਖਣਾ ਕਦੀ ਸੋਹਣੀ ਤੇ ਛਲ ਲਿਖਣਾ ਕਦੀ ਸਸੜੀ ਤੇ ਥਲ ਕਦੀ ਸੋਹਣੀ ਤੇ ਛਲ ਲਿਖਣਾ ਕਦੀ ਸਸੜੀ ਤੇ ਥਲ ਲਿਖਣਾ ਤੁਰੇ ਜੇ ਨਾਲ ਦਿਲ ਵਰਤੇ ਤੁਰੇ ਜੇ ਨਾਲ ਦਿਲ ਵਰਤੇ ਸਫ਼ਰ ਸਾਰਾ ਸਫਲ ਲਿਖਣਾ ਬਿਨਾਂ ਸਜਣਾ ਹਯਾਤੀ ਨੂੰ ਬਿਨਾਂ ਸਜਣਾ ਹਯਾਤੀ ਨੂੰ ਕਫਸ ਲਿਖਣਾ ਅਜਲ ਲਿਖਣਾ ਬਿਨਾਂ ਸਜਣਾ ਹਯਾਤੀ ਨੂੰ ਕਫਸ ਲਿਖਣਾ ਅਜਲ ਲਿਖਣਾ ਮੁਖਾਤਿਬ ਬਾਦ ਵਿੱਚ ਹੋਣਾ ਦੋਸਤੋ ਤਵੱਜੋ ਮੁਖਾਤਿਬ ਬਾਦ ਵਿੱਚ ਹੋਣਾ ਤੇਰੇ ਸਦਕੇ ਕਬਲ ਲਿਖਣਾ ਮੁਖਾਤਿਬ ਬਾਦ ਵਿੱਚ ਹੋਣਾ ਤੇਰੇ ਸਦਕੇ ਕਬਲ ਲਿਖਣਾ ਤੇਰੇ ਹੋਠਾਂ ਦੀ ਸੁਰਖੀ ਨੂੰ ਤੇਰੇ ਹੋਠਾਂ ਦੀ ਸੁਰਖੀ ਨੂੰ ਗੁਲਾਬਾਂ ਦਾ ਬਦਲ ਲਿਖਣਾ ਤੇਰੇ ਹੋਠਾਂ ਦੀ ਸੁਰਖੀ ਨੂੰ ਗੁਲਾਬਾਂ ਦਾ ਬਦਲ ਲਿਖਣਾ ਨਜ਼ਰ ਮਸਤੀ ਸ਼ਰਾਬਾਂ ਦੀ ਨਜ਼ਰ ਮਸਤੀ ਸ਼ਰਾਬਾਂ ਦੀ ਬੜਾ ਕਾਤਿਲ ਕਜਲ ਲਿਖਣਾ ਬੜਾ ਕਾਤਿਲ ਕਜਲ ਲਿਖਣਾ ਮਿਹਰਬਾਨੀ ਔਰ ਤੇਰਾ ਜੋਬਨ ਗਜ਼ਬ ਲੱਗਦਾ ਏ ਮਿਹਰਬਾਨੀ ਤੇਰਾ ਜੋਬਨ ਗਜ਼ਬ ਲੱਗਦਾ ਏ ਕਿਆਮਤ ਨੂੰ ਅਟਲ ਲਿਖਣਾ ਤੇਰਾ ਜੋਬਨ ਗਜ਼ਬ ਲੱਗਦਾ ਏ ਕਿਆਮਤ ਨੂੰ ਅਟਲ ਲਿਖਣਾ ਮੁਰਾਦਾਂ ਮਿਲ ਗਈਆਂ ਮੈਨੂੰ ਇਹ ਸਭ ਨੀਤਾਂ ਦਾ ਫਲ ਲਿਖਣਾ ਕਦਾਂ ਬੈੜਾ ਕੋਈ ਹੁੰਦਾ ਏ ਨਾ ਅੱਜ ਲਿਖਣਾ ਨਾ ਕੱਲ ਲਿਖਣਾ ਕਦਾਂ ਬੈੜਾ ਕੋਈ ਹੁੰਦਾ ਏ ਨਾ ਅੱਜ ਲਿਖਣਾ ਨਾ ਕੱਲ ਲਿਖਣਾ ਵਫਾ ਬਦਲੇ ਵਫਾ ਖਾਕੀ ਕਰੇ ਕੋਈ ਅਦਲ ਲਿਖਣਾ ਸਜਣ ਤੇਰੀ ਹੀ ਗੱਲ ਲਿਖਣਾ ਕਦਾਂ ਨਾ ਗਜ਼ਲ ਲਿਖਣਾ ਮਿਹਰਬਾਨੀ ਆ ਜਾ ਸਜਣਾ ਕੱਖ ਇਤਬਾਰ ਨਿਸਾਵਾਂ ਤੇ ਬੈਜ਼ੈਗਮ ਲੂਣਾ ਸਾਹਿਬ ਆ ਜਾ ਸਜਣਾ ਕੱਖ ਇਤਬਾਰ ਨਿਸਾਵਾਂ ਤੇ ਵਿੱਛੇ ਹੋਏ ਨੇ ਨੈਣ ਨਿਵਾਣੇ ਰਾਵਾਂ ਤੇ ਫੱਬਣ ਦਾ ਹੁਣ ਸ਼ੌਕ ਹੀ ਮਰਦਾ ਜਾਂਦਾ ਏ ਫੱਬਣ ਦਾ ਹੁਣ ਸ਼ੌਕ ਹੀ ਮਰਦਾ ਜਾਂਦਾ ਏ ਟੰਗੇ ਰਾਂਦਨ ਲਾਲ ਪਰਾਂਦੇ ਲਾਵਾਂ ਤੇ ਆ ਜਾਂਦੋ ਤਾਂ ਈਦ ਨਿਮਾਣੇ ਕਰ ਲੈਂਦੇ ਆ ਜਾਂਦੋ ਤਾਂ ਈਦ ਨਿਮਾਣੇ ਕਰ ਲੈਂਦੇ ਉਹ ਗਜਰੇ ਸਜਦੇ ਸੁੰਜੀਆਂ ਬੁੰਜੀਆਂ ਬਾਹਾਂ ਤੇ ਉੱਥੇ ਆਇਆ ਦਿਲ ਬਰ ਪੱਥਰ ਹੋ ਜਾਣਾ ਬਾਈ ਮੁਨਵਰ ਉੱਥੇ ਆਇਆ ਦਿਲ ਬਰ ਪੱਥਰ ਹੋ ਜਾਣਾ ਦੋਵੇਂ ਰਲ ਕੇ ਬੈਠੇ ਜਿੰਨਾ ਥਾਵਾਂ ਤੇ ਸੇਖ ਹਿਜਰ ਦਾ ਸਾੜੇ ਉੱਧਰ ਮੁੱਕ ਜਾਵੇ ਸੇਖ ਹਿਜਰ ਦਾ ਸਾੜੇ ਉੱਧਰ ਮੁੱਕ ਜਾਵੇ ਹਾਂ ਰੱਖ ਛੱਡਿਆ ਖਾਕੀ ਮੱਚੀਆਂ ਹਾਵਾਂ ਤੇ ਆ ਜਾ ਸਜਣਾ ਕੱਖ ਇਤਬਾਰ ਨਿਸ਼ਾਵਾਂ ਤੇ ਵਿੱਛੇ ਹੋਏ ਨੇ ਨੈਣ ਨਿਮਾਣੇ ਰਾਵਾਂ ਤੇ ਦੋਸਤੋ ਇੱਕ ਕਥਾ ਸੁਣੀ ਸਾਂ ਦੋ ਲੱਗਦਿਆਂ ਹੀ ਲੜਾਈ ਦੀ ਵਜ੍ਹਾ ਬਿਆਨ ਕਰਨ ਦੀ ਕੋਸ਼ਿਸ਼ ਕੀਤੀ ਤਵੱਜੋ ਮੇਰੇ ਅਰਮਾਨ ਰੁਲ ਗਏ ਨੇ ਸਜਣ ਤੇਰੇ ਫਖਰ ਵੱਧ ਗਏ ਮੇਰੇ ਅਰਮਾਨ ਰੁਲ ਗਏ ਨੇ ਸਜਣ ਤੇਰੇ ਫਖਰ ਵੱਧ ਗਏ ਤੇਰੇ ਜ਼ਾਲਿਮ ਜਬਰ ਵਧਿਆਂ ਅਸੀਰਾਂ ਦੇ ਸਬਰ ਵੱਧ ਗਏ ਉਹ ਤੇਰੇ ਕਦਮਾਂ ਤੇ ਡਹਿ ਡਹਿ ਕੇ ਜਦਾਂ ਅਰਜ਼ਾਂ ਵੀ ਰਾਤੋਂ ਹੀ ਹਨ ਉਦਾਂ ਖਾਕੀ ਏ ਪੱਕ ਹੋਇਆ ਰਕੀਬਾਂ ਦੇ ਅਸਰ ਵੱਧ ਗਏ ਉਹਦੇ ਫੁੱਟ ਕੇ ਈਦ ਮਨਾਵਣ ਦੇ ਸਾਨੂੰ ਕੁਝ ਕੁਝ ਐਰ ਦਿਸੀ ਗਏ ਉਹਦੇ ਫੁੱਟ ਕੇ ਈਦ ਮਨਾਵਣ ਦੇ ਸਾਨੂੰ ਕੁਝ ਕੁਝ ਐਰ ਦਿਸੀ ਗਏ
ਉਹਦੇ ਪੈਰ ਤੇ ਚਿੱਤ ਕਿਸੇ ਗੈਰ ਦਿਸ਼ਾਈ ਅਲਦਾ ਨਿਸ਼ਤਾ ਤੌਰ ਉਠੀ ਗਏ ਤੇ ਗੱਲ ਸਮਾਈ ਤੂੰ ਬਹਿਰੇ ਕਮਲਿਆਂ ਤੂੰ ਕਿਹੜੇ ਜੁਰਮੇਂ ਜ ਵਾਫਿਰ ਥੀ ਗਏ ਛੱਡ ਖਾਕੀ ਸ਼ਿਕਵਾ ਬਣਦਾ ਹੀ ਨਹੀਂ ਜਦਾਂ ਲੱਗਦੇ ਗੋਲ ਕੇ ਪੀ ਗਏ ਮਿਹਰਬਾਨੀ ਜਿਹੜੇ ਆਏ ਨੀ ਬਖਤ ਦੇ ਘੋੜਿਆਂ ਤੇ ਮਹਿਮਾਨ ਸਲਾਮਤ ਰਾਨੀ ਦੋਸਤੋ ਨਵੀਆਂ ਗੱਲਾਂ ਉਹ ਸੁਣ ਜਿਹੜੇ ਆਏ ਨੀ ਬਖਤ ਦੇ ਘੋੜਿਆਂ ਤੇ ਮਹਿਮਾਨ ਸਲਾਮਤ ਰਾਨੀ ਮੁੜ ਚੜੇ ਹੋਏ ਚਾਹ ਤੇ ਜਜ਼ਬੇ ਵੀ ਪਰਵਾਨ ਸਲਾਮਤ ਰਾਨੀ ਤੇ ਹੁਣ ਖਾਕੀ ਉੱਚੀਆਂ ਨੀਵੀਆਂ ਦੇ ਨਿਗਰਾਨ ਸਲਾਮਤ ਰਾਨੀ ਜਿਹੜੇ ਲੱਗਦਿਆਂ ਦਿਲ ਬਰ ਕੀਤੇ ਨੀ ਉਹ ਦਾਨ ਸਲਾਮਤ ਰਾਨੀ ਸਾਨੂੰ ਖਾਕੀ ਸੰਗਤ ਦੇ ਮਾਮਲੇ ਵਿੱਚ ਪਾਣੀ ਦੇ ਦੋ ਬਸ ਦੋ ਤਰੇ ਸ਼ੇਰ ਪੜਨੇ ਨੇ ਸਾਨੂੰ ਖਾਕੀ ਸੰਗਤ ਦੇ ਮਾਮਲੇ ਵਿੱਚ ਕਈ ਸਾਵੇ ਬਾਗ ਵਿਖਾਏ ਗਏ ਦੋਸਤੋ ਲਫ਼ਜ਼ਾਂ ਤਵੱਜੋ ਕਰਨੀ ਸਾਨੂੰ ਖਾਕੀ ਸੰਗਤ ਦੇ ਮਾਮਲੇ ਵਿੱਚ ਕਈ ਸਾਵੇ ਬਾਗ ਵਿਖਾਏ ਗਏ ਇੰਜੇ ਅਰਜ਼ੀ ਖੁਲਕ ਦੇ ਜਾਮ ਪਿਵਾ ਕੇ ਸਾਥੋਂ ਆਮਨੇ ਸਾਹ ਮਨਵਾਏ ਗਏ ਜਦਾਂ ਮਤਲਬ ਨਿਕਲਿਆ ਸੋਂ ਰੱਬ ਦੀ ਸਾਡੇ ਖੜਿਆਂ ਤਾਕ ਪਵਾਏ ਗਏ ਭਲਾ ਸਾਨੂੰ ਕੋਈ ਥੋੜੇ ਨੌਕਰਾਂ ਦੀ ਉੱਤੋਂ ਇਹ ਜੁਮਲੇ ਫਰਮਾਏ ਗਏ ਇੱਕ ਜੱਟ ਦਾ ਹਾਸਾ ਮੋਹਤਰਮ ਇੱਕ ਜੱਟ ਦਾ ਹਾਸਾ ਉਮਰ ਦਾ ਰੋਵਣ ਅਜਰ ਦੀ ਤੋਈ ਦਿਲ ਲਾਏਦਾ ਇੱਕ ਜੱਟ ਦਾ ਹਾਸਾ ਉਮਰ ਦਾ ਰੋਵਣ ਅਜਰ ਦੀ ਤੋਈ ਦਿਲ ਲਾਏਦਾ ਅੱਖੀ ਲਾਵਣ ਲੱਗਿਆ ਪੱਕ ਕਰ ਲੈਂਦੋ ਦਿਲਦਾਰ ਸਾਡੜੇ ਵਾਏਦਾ ਤੇ ਸਾਡੇ ਖਾਕੀ ਜ਼ੇਨ ਤੂੰ ਨਹੀਂ ਲਾਣਾ ਇਹ ਮਨਜ਼ਰ ਤਾਕ ਬਵਾਏਦਾ ਤੂੰ ਵੀ ਲਿਖ ਲਈ ਦਿਲ ਬਰ ਲੈ ਜਾਣਾ ਏ ਨਸ਼ਾ ਇੱਕ ਤੇ ਬਖਤ ਪਰਾਏਦਾ ਮੇਰੇ ਦਿਲ ਮਸਰੂਰ ਤੇ ਉਧਰਾਂ ਦੇ ਕੀਤੇ ਸਜਣਾ ਦੈਨ ਦੁਪਹਿਰੀ ਐਲੇ ਜ਼ੌਕ ਦੋਸਤਾਂ ਵਾਸਤੇ ਮੇਰੇ ਦਿਲ ਮਸਰੂਰ ਤੇ ਉਧਰਾਂ ਦੇ ਕੀਤੇ ਸਜਣਾ ਦੈਨ ਦੁਪਹਿਰੀ ਰਾਜ ਸੁਖ ਨਾ ਮਾਣੇ ਬੇਦਰਦਾਂ ਲੁੱਟੇ ਕੁੱਲੋ ਹੁਮ ਚੈਨ ਦੁਪਹਿਰੀ ਤੇ ਉਲਫਤ ਦੇ ਬਾਗ ਤੇ ਡੈਣ ਜਫਾ ਜਦਾਂ ਛਾ ਗਈ ਐਨ ਦੁਪਹਿਰੀ ਮੁੜ ਸੁਣਿਆ ਖਾਕੀ ਸ਼ਾਖਾਂ ਤੇ ਬੁਲਬੁਲ ਦੇ ਵੈਣ ਦੁਪਹਿਰੀ ਜਿਹੜੀ ਲਾਮ ਪਸੰਦ ਹੀ ਜ਼ਿੰਦਗੀਆਂ ਓਨੀ ਉਦੇ ਸੇਧ ਮੁਹਾਰਾਂ ਬੇਲੀ ਜਿਹੜੀ ਲਾਮ ਪਸੰਦ ਹੀ ਜ਼ਿੰਦਗੀਆਂ ਓਨੀ ਉਦੇ ਸੇਧ ਮੁਹਾਰਾਂ ਬੇਲੀ ਇਹਦੇ ਬੁੱਖ ਤੇ ਡੱਠੇ ਹੋਏ ਕੋਠੜੇ ਇੰਨੀ ਉਹਦੇ ਵਸਦੀਆਂ ਥਾਰਾਂ ਬੇਲੀ ਤਾਂ ਜਦਾਂ ਖਾਕੀ ਦਮ ਤੇ ਬਣ ਜਾਵੇਣ ਨੂੰ ਲੜਦੀਆਂ ਵਾਰਾਂ ਬੇਲੀ ਡੱਲੀ ਡੀਗਰ ਕਦੀ ਨੂੰ ਸਾਥ ਨਿਭਾਏ ਬੇਫੈਜ਼ ਦੁਪਹਾਰਾਂ ਬੇਲੀ ਮਿਹਰਬਾਨੀ ਜਦਾਂ ਨਾ ਇਤਫਾਕੀਆਂ ਵੱਧ ਜਾਵੇਣ ਇੱਕ ਬਰੀਕ ਸ਼ੇਰ ਦੋਸਤੋ ਜਦਾਂ ਨਾ ਇਤਫਾਕੀਆਂ ਵੱਧ ਜਾਵੇਣ ਉਦਾਂ ਦਰਦ ਸਵਾਏ ਉਹ ਵੈਂਦਨ ਜਿਵੇਂ ਪੱਤਰ ਜਾਂਝੇ ਜੰਬ ਛੋੜਣ ਮੁੜ ਪਤਲੇ ਸਾਏ ਉਹ ਵੈਂਦਨ ਜਦਾਂ ਗਰਜ਼ਾਂ ਮੁੱਕਣ ਤੇ ਵਾਂਗ ਸ਼ਰੀਕਾਂ ਜਿਵੇਂ ਮਾਂ ਪਿਓ ਜਾਏ ਉਹ ਵੈਂਦਨ ਇੰਜੇ ਵਸਦੇ ਦੌਰ ਦੇ ਸਾਂ ਤੂੰ ਪਿਆਰੇ ਡੰਗ ਹਰਣ ਪਰਾਏ ਉਹ ਵੈਂਦਨ ਤੈਨੂੰ ਨਵੀਂ ਨਵੀਂ ਸੰਗਤ ਮੁਬਾਰਕ ਹੋਵੇ ਅਸੀਂ ਸੰਗ ਤਨਹਾਈਆਂ ਠੀਕ ਹੈ ਦੋ ਇੱਕ ਸ਼ੇਰ ਤੁਹਾਡੇ ਵਾਸਤੇ ਹੁਣ ਤੈਨੂੰ ਨਵੀਂ ਨਵੀਂ ਸੰਗਤ ਮੁਬਾਰਕ ਹੋਵੇ ਅਸੀਂ ਸੰਗ ਤਨਹਾਈਆਂ ਠੀਕ ਹੈ ਸਾਡਾ ਖਾਕੀ ਜੁਰਮੇ ਡਾਢੜੀ ਥਾਂ ਤੇ ਅਸਾਂ ਉੱਚ ਕੇ ਲਾਈਆਂ ਠੀਕ ਹੈ ਤੇ ਤੇਰੇ ਹਿਜਰ ਦੇ ਹੱਥੋਂ ਜਿਗਰ ਦੀਆਂ ਹੋਈਆਂ ਢੇਰ ਤਬਾਹੀਆਂ ਠੀਕ ਹੈ ਅਸਾਂ ਮੰਗੀਆਂ ਹੀ ਨਹੀਂ ਤੇ ਕਿਉਂ ਦੇਣਾ ਹੈ ਰੱਖ ਕੋਲ ਸਫਾਈਆਂ ਠੀਕ ਹੈ ਆਖਰੀ ਸ਼ੇਰ ਦੋਸਤੋ ਮਿਹਰਬਾਨੀ ਸਾਨੂੰ ਸੋਰੀ ਲੱਖ ਚਾਰੇ ਕੀਰਤਨ ਡੋਲਦੀ ਉਧਰ ਨਹੀਂ ਲਾਦੀ ਕਾਫਿਰ ਹਾਂ ਤੋਂ ਮਿਹਰਬਾਨੀ ਜਲਾਲ ਦੋਸਤੋ ਮਿਹਰਬਾਨੀ ਲੱਖ ਚਾਰੇ ਕੀਰਤਨ ਡੋਲਦੀ ਉਧਰ ਨਹੀਂ ਲਾਦੀ ਕਾਫਿਰ ਹਾਂ ਤੂੰ
ਅੱਠ ਪਾਰ ਜੇ ਨਜ਼ਰੀ ਨਾ ਆਵੇ ਤੇਰਾ ਹਾਲ ਪੁੱਛਿੰਦਾ ਕਾਂ ਤੋਂ ਤੇ ਤੇਰਾ ਫੁੱਟੋ ਨਾ ਅਖੀਰ ਜ਼ਿੰਦਗੀ ਦੀ ਤੇਰਾ ਫੁੱਟੋ ਨਾ ਅਖੀਰ ਜ਼ਿੰਦਗੀ ਦੀ ਮੰਠਾਰ ਪਿਆਰਾ ਸਾਂ ਤੂੰ ਤੈਨੂੰ ਪੱਕ ਕੇ ਗੁਜ਼ਾਰਜੂ ਨਹੀਂ ਆਉਂਦੀ ਤੂੰ ਵੀ ਖਾਕੀ ਰੁਸਨਾ ਤਾਂ ਤੂੰ ਮਿਹਰਬਾਨੀ।